ਤੇ ਉਧਰ ਬੁੱਧਵਾਰ ਦੁਪਹਿਰ ਨੂੰ ਸਕਾਟ ਰੋਡ ਸਕਾਈ ਟ੍ਰੇਨ ਸਟੇਸ਼ਨ ਦੇ ਇੱਕ ਪਲੈਟਫਾਰਮ ਤੇ ਟ੍ਰਾਂਜ਼ਿਟ ਪੁਲਿਸ ਅਧਿਕਾਰੀ ਨੂੰ ਗੋਲੀ ਮਾਰ ਕੇ ਇੱਕ ਵਿਅਕਤੀ ਫਰਾਰ ਹੋ ਗਿਆ ਸੀ। ਪੁਲਿਸ ਅਜੇ ਤੱਕ ਵੀ ਇਸ ਸਬੰਧੀ ਕੋਈ ਵੀ ਗ੍ਰਿਫਤਾਰੀ ਕਰਨ ਵਿੱਚ ਕਾਮਯਾਬੀ ਹਾਸਲ ਨਹੀਂ ਕਰ ਸਕੀ ਹੈ। ਮੈਟਰੋ ਵੈਨਕੂਵਰ ਟ੍ਰਾਂਜ਼ਿਟ ਪੁਲਿਸ ਨੇ ਪੁਸ਼ਟੀ ਕੀਤੀ ਕਿ ਇੱਕ ਅਫਸਰ ਨੂੰ ਸਕਾਟ ਰੋਡ ਸਕਾਈ ਟ੍ਰੇਨ ਸਟੇਸ਼ਨ ਨੇੜੇ ਬੁੱਧਵਾਰ ਦੁਪਹਿਰ ਨੂੰ ਗੋਲੀ ਮਾਰ ਦਿੱਤੀ ਗਈ ਸੀ ਅਤੇ ਉਹ ਹੁਣ ਸਹੀ ਸਲਾਮਤ ਘਰ ਪਹੁੰਚ ਗਿਆ। ਪੁਲਿਸ ਨੇ ਦੱਸਿਆ ਕਿ ਇਹ 4 ਵਜੇ ਦੇ ਆਲੇ ਦੁਆਲੇ ਵਾਪਰਿਆ ਤੇ ਇਹ ਅਫਸਰ ਨੂੰ ਹਸਪਤਾਲ ਲਿਜਾਇਆ ਗਿਆ ਸੀ। ਪੁਲਿਸ ਨੇ ਆਦਮੀ ਦੀ ਪਛਾਣ ਇੱਕ 20 ਸਾਲ ਦੇ ਵਿਅਕਤੀ ਵਜੋਂ ਕੀਤੀ ਸੀ ਜੋ ਕਿ ਇੱਕ ਡਾਰਕ ਸਕਿਨ ਦਾ ਸੀ ਤੇ ਉਹ ਆਖਰੀ ਵਾਰ ਨੀਲੀ ਹੁੱਡੀ ਅਤੇ ਸਫੈਦ ਨਾਈਕੀ ਸ਼ੂ ਪਹਿਨੇ ਹੋਏ ਸੀ। ਪੁਲਿਸ ਅਜੇ ਵੀ ਸਸਪੈਕਟ ਦੀ ਭਾਲ ਵਿੱਚ ਲੱਗੀ ਹੋਈ ਹੈ। RCMP ਨੇ ਡਾਊਨ ਜੋਰਡਨ ਗਲਾਸਕੋ ਦੀਆਂ ਕਈ ਤਸਵੀਰਾਂ ਜਾਰੀ ਕੀਤੀਆਂ ਨੇ। ਇਹ ਉਹੀ ਵਿਅਕਤੀ ਹੈ ਜਿਸਨੇ ਸਰੀ ਸਕਾਈ ਟ੍ਰੇਨ ਸਟੇਸ਼ਨ ਦੇ ਉੱਤੇ ਟ੍ਰਾਂਜ਼ਿਟ ਪੁਲਿਸ ਤੇ ਗੋਲੀਆਂ ਚਲਾਈਆਂ ਸਨ। ਜੋਰਡਨ ਦੀ ਪਛਾਣ ਰੰਗ ਕਾਲਾ, ਉਮਰ 35 ਸਾਲ, ਕੱਦ 5 ਫੁੱਟ 5 ਇੰਚ, ਭਾਰ 70 ਕਿਲੋ, ਵਾਲ ਕਾਲੇ ਅਤੇ ਅੱਖਾਂ ਭੂਰੀਆਂ ਨੇ। ਪੁਲਿਸ ਨੇ ਅਲੱਗ ਅਲੱਗ ਰੂਪ ਵਿੱਚ ਉਸਦੀਆਂ ਤਸਵੀਰਾਂ ਜਾਰੀ ਕੀਤੀਆਂ ਨੇ ਕਿਉਂਕਿ ਉਸ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਹੋ ਚੁੱਕੇ ਹਨ। ਪੁਲਿਸ ਨੇ ਕਿਹਾ ਕਿ ਉਹ ਕਿਸੇ ਵੀ ਭੇਸ ਵਿੱਚ ਹੋ ਸਕਦਾ ਹੈ। ਅਲੱਗ ਅਲੱਗ ਤਸਵੀਰਾਂ ਵਿੱਚ ਉਸਦੀ ਪਛਾਣ ਦੱਸੀ ਗਈ ਹੈ। ਪੁਲਿਸ ਨੇ ਚੇਤਾਵਨੀ ਦਿੱਤੀ ਹੈ ਕਿ ਸ਼ੱਕੀ ਵਿਅਕਤੀ ਹਥਿਆਰਬੰਦ ਹੈ ਅਤੇ ਜਿਸ ਕਿਸੇ ਨੂੰ ਸ਼ੱਕੀ ਦਿਖਾਈ ਦਿੰਦਾ ਤਾਂ ਉਸ ਨੂੰ 911 ਤੇ ਫੌਰਨ ਕਾਲ ਕਰਨ ਲਈ ਕਿਹਾ ਗਿਆ। ਉਹਨਾਂ ਕਿਹਾ ਕਿ ਪੁਲਿਸ ਨਾਲ ਸੰਪਰਕ ਜ਼ਰੂਰ ਕੀਤਾ ਜਾਵੇ ਅਤੇ ਉਹ ਜਨਤਾ ਨੂੰ ਉਸ ਨੂੰ ਲੱਭਣ ਦੀ ਮੰਗ ਕਰ ਰਹੇ ਨੇ ਅਤੇ ਕਹਿ ਰਹੇ ਨੇ ਕਿ 604-502-6284 ਤੇ ਤੁਰੰਤ ਫੋਨ ਕੀਤਾ ਜਾਵੇ। Our search for Dan Glasgow, and we are releasing to the public additional photos of him. We wanted to make this information available to the public, let them see, so that in the event that he has, for example, shaved his stubble, combed out his hair, or even cut his hair, that they have an idea of how he may look if he has altered his appearance. We have disseminated the information about our investigation and the fact that we are looking for Dan Glasgow throughout the province and to other jurisdictions outside of the province as well.